3 ਕਰੋੜ ਦੀ ਹੈਰੋਇਨ ਸਮੇਤ ਮਹਿਲਾ ਸਣੇ 2 ਗ੍ਰਿਫਤਾਰ। ਲੁਧਿਆਣਾ ਐਸਟੀਐਫ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰ ਸਵਾਰ ਇੱਕ ਨੌਜਵਾਨ ਅਤੇ ਮਹਿਲਾ ਨੂੰ 750 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਦੀ ਕੌਮਾਂਤਰੀ ਬਾਜ਼ਾਰ ਵਿੱਚ ਕੀਮਤ 3 ਕਰੋੜ ਰੁਪਏ ਦੱਸੀ ਜਾ ਰਹੀ ਹੈ। ਗ੍ਰਿਫਤਾਰ ਨੌਜਵਾਨ ਦੀ ਪਹਿਚਾਣ ਸੁੱਚਾ ਸਿੰਘ ਅਤੇ ਮਹਿਲਾ ਦੀ ਪਹਿਚਾਣ ਰੀਨਾ ਰਾਣੀ ਵਾਸੀ ਲੁਧਿਆਣਾ ਵਜੋਂ ਹੋਈ ਹੈ। ਇਸ ਸੰਬੰਧੀ ਐਸਟੀਐਫ ਇੰਚਾਰਜ ਹਰਵੰਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਗ੍ਰਿਫਤਾਰ ਨੌਜਵਾਨ ਅਤੇ ਮਹਿਲਾ ਨੂੰ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। ਲੁਧਿਆਣਾ ਤੋਂ ਅਜੀਤ ਵੈਬ ਟੀਵੀ ਲਈ ਰੁਪੇਸ਼ ਕੁਮਾਰ ਦੀ ਰਿਪੋਰਟ। ਸਾਡੀ ਐਸਟੀਐਫ ਲੁਧਿਆਣਾ ਜੰਟ ਦੀ ਟੀਮ ਦੇ ਸਬ ਇੰਸਪੈਕਟਰ ਸਰਦਾਰ ਸੁਰਿੰਦਰ ਸਿੰਘ ਨੇ ਮਾਨਯੋਗ ਡੀਐਸਪੀ ਐਸਟੀਐਫ ਲੁਧਿਆਣਾ ਜੀ ਦੀ ਅਗਵਾਈ ਦੇ ਵਿੱਚ ਮਹੱਲਾ ਨੂਰਵਾਲਾ ਰੋਡ ਤੋਂ 2 ਆਰੋਪੀਆਂ, ਇੱਕ ਸੁੱਚਾ ਸਿੰਘ ਤੇ ਦੂਜੀ ਰੀਨਾ ਰਾਣੀ ਵਾਸੀ ਐਨ ਸੁਨਿਆਸ ਨਗਰ ਬਸਤੀ ਯੋਧੇਵਾਲ ਲੁਧਿਆਣਾ ਨੂੰ ਇੱਕ ਸਵਿਫਟ ਕਾਰ ਦੇ ਵਿੱਚੋਂ ਕਾਬੂ ਕਰਕੇ ਜਦੋਂ ਇਹਨਾਂ ਦੀ ਕਾਰ ਦੀ ਤਲਾਸ਼ੀ ਕੀਤੀ ਤਾਂ ਕਾਰ ਦੀ ਸੀਟ ਦੇ ਹੇਠਾਂ ਲੁਕਾਈ ਹੋਈ ਕਰੀਬ 1.25 ਕਿਲੋ ਹੈਰੋਇਨ ਸਪਲਾਈ ਕਰਨ ਵਾਲੀਆਂ ਪੂੜੀਆਂ, ਕੰਡਾ, ਛੋਟਾ ਕੰਡਾ, ਚਮਚਾ ਵਗੈਰਾ, ਹੋਰ ਇਤਰਾਜਯੋਗ ਸਮੱਗਰੀ ਅਸੀਂ ਬਰਾਮਦ ਕੀਤੀ ਆ। ਇਹਨਾਂ ਦੋਨਾਂ ਦੇ ਵਰਖਿਲਾਫ਼ ਮੁਕੱਦਮਾ ਨੰਬਰ 302 ਥਾਣਾ ਬਸਤੀ ਯੋਧੇਵਾਲ ਦੇ ਵਿੱਚ NDPS ਐਕਟ ਦਾ ਦਰਜ ਕਰਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਦੋਵਾਂ ਆਰੋਪੀਆਂ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ। ਇਹ ਪਤਾ ਲਾਵਾਂਗੇ ਕਿ ਵੀ ਇਹ ਐਡੀ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਕਿੱਥੋਂ ਲਿਆਉਂਦੇ ਨੇ ਤੇ ਅੱਗੇ ਲੁਧਿਆਣਾ 'ਚ ਅਤੇ ਹੋਰ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਇਹ ਸਪਲਾਈ ਕਰਦੇ। ਇੱਕ ਆਰੋਪੀ ਸੁੱਚਾ ਸਿੰਘ ਆ, ਇਹਦੇ ਵਰਖਿਲਾਫ਼ ਪਹਿਲਾਂ ਵੀ ਇੱਕ ਮੁਕੱਦਮਾ NDPS ਐਕਟ ਦਾ ਥਾਣਾ ਸਲੀਮ ਟਾਵਰੀ ਦੇ ਵਿੱਚ ਦਰਜ ਆ। ਉਹਦੇ ਵਿੱਚ ਇਹ ਪਿਛਲੇ ਸਾਲ ਹੀ ਜ਼ਮਾਨਤ ਤੇ ਬਾਹਰ ਆਇਆ ਸੀਗਾ। ਇਹਨੇ ਦੱਸਿਆ ਕਰੀਬ 5-6 ਸਾਲ ਤੋਂ ਇਹ ਨਸ਼ੇ ਦੀ ਤਸਕਰੀ ਦਾ ਧੰਦਾ ਕਰ ਰਿਹਾ ਤੇ ਕਾਰ ਵੀ ਇਹਨੇ ਬਤੌਰ ਟੈਕਸੀ ਵਰਤਦਾ, ਆਪਦੀ ਕਾਰ ਹੈ ਇਹਦੀ। ਇਹ ਉਸ ਦੇ ਆੜ ਦੇ ਵਿੱਚ ਇਹ ਦਿੱਲੀ ਤੋਂ ਲਿਆ ਕੇ ਇੱਥੇ ਪੰਜਾਬ ਦੇ ਵਿੱਚ ਸਪਲਾਈ ਕਰ ਰਿਹਾ।